बिस्मिल्लाहिर्रहमानिर्रहीम। अस्सलाम वालेकुम वेरियो, तुम अपना सुरकिया चैनल तो मैं थोड़ा मेजबान निशान रामाबाद रोजाना की नवी तो नवी तो अच्छी तो अच्छी वीडियो लैके हाजिर हो भी उम्मीद करता इंशाल्लाह भरावान वीडियो पसंद आती है। वीडियो में लाइक भी कर दो, वीडियो शेयर भी कर दो। सब तो पहला अपने चैनल को करना सबसक्राइब, तो बैल आइकॉन का बटन जोड़ा जरूर दबा लेना ताकि साड़ी आवन वाली नवी तो नवी वीडियो जी भरावान तक आसानी पहुँच सके। वीडियो जी बना लगी वीडियो इस तरह है आसन जट की वीडियो, बस सिलसिलावार वीडियो तुम वेखते हो कि हफ्ते वाले दिहाड़े इन्हों की वीडियो लगती है। बाकी वीडियो का एड्रैस है जे कि जिला जरा गुजरात है तहसील भी गुजरात है, पिंड जरा कोटला सुइया का लोकेशन अगे भी वीडियो से दसी दी है। किसी भी भराव ना हो गुजरात तो निकल के आ जाना वाया जरा गुजरात यूनिवर्सिटी और यूनिवर्सिटी तो अगला स्टाप आता खोखा, खोखे तो जरा रोड निकलता ना हाजी वाला उस रोड के उत्ते आना अगर तकरीबन जरा 5 किलोमीटर तो बाद इन्हों का पिंड आता है। यही इन्हों की लोकेशन है। 12 हफ्ता तारीख बनती है 26 महीना 11 2022। बाकी जी गलबात है डंगर की वो सारी एक एक जाके पाई आसन ना होगी। अज भी जरा वीडियो के मझा लगनी ने 7 मझा के नाल जरा एक ब्रीडर है बकरा वह भी जरा इन्होंने लाने से वेख लेने ने डंगर से। अगली गलबात जी है ना वो बेहतर तुम जानते हो कि जिस जिस भरा पसंद आवे नंबर जोड़ा है पाई आसन का स्क्रीन दे ला जाना है, रबता करके अपना सौदा जोड़ा जी फैनल कर लेना तो वीडियो करनी है जी शुरू। अस्सलाम वालेकुम जी। नंबर 2 ते जिहड़ा ना आ जानी है जी पूरी मझा दोनों वेख लैणियां ने भरावां ने ते गलबात जिहड़ी है ना वो सारी पैयासां तों पुछ लैंदे ते इंशाल्लाह उम्मीद करांगा कि इन्हां दा माल ते मुल वो भरावां नूं पसंद आवेगा। नंबर 1 मझ जिहड़ी है जी बल्ली इत्थों करी पिछा लियाउणा है पैयासां ने। पैयासां सोवा कि लिया मझ छे तो 7 दिन हो गए ने जी सोए आइए मैला सटना है। नंबर जी लिबास जिस बंद को माज ली है ना मज वो जना मज सा 20-22 सौ देती है और कच्ची सुई मज साढ़े को नवी आई नवा आंदा वो पट्ठे लागदा लुकदा जी बिल्कुल मगर कटा पिछली जोड़ी दुध जिहड़ा 6 किलो एक टाइम मज सुई है जिस भरा ने आना है पैसे देने ने मज अपनी खरी करनी खरी करके खड़नी बाज ना लाभा लै करे बिस्मिल्ला पढ़ो जी भाई आसन किसी भरा पसंद आवे किन्ने दी माज दे सकदे माज पाई मेरी 4 तक ठीक है और नहीं करना 4 जी बिल्कुल
ना माज का साढ़े त्रै लाने तीन भी नहीं लाना नहीं तीन उत्ते लाने तीन तो थले लाया तो साढ़ा तीन तो उत्ते लाने तीन उत्ते लाने किन्ने की माज माज देनी है तीन भी दी तीन लाख भी हजार दी भी हजार दी जिस भरा नो पसंद आवे नंबर जो जी जेड़ा भरा खड़े दा ना जी तो मजे ना कली काम करेगी ए दूध दवेगी ठीक हो गया जी लो जी नंबर एक जिस भरा नो पसंद आवे तीन लाख ते भी हजार प्यार में बजेड़ा होवेगा होवेगा ना और फिर जेड़ा भरा भावे किसी को सौ मंगे हो ना नहीं ये भी फर्क है ये भी फर्क है ये भी फर्क है चलो जी नंबर जी है ना जी दो चलो जी नंबर एक जी मुकम्मल हो गई है अगे आ गई जी नंबर जी है ना दो भाजी जिक्र आ ना कागजी बादाम है जी बिल्कुल ऐसा बहाना इन लोग छापर च पाई तो शायद खाली हो जाए खाली हो जाता है टैमो टैम जेड़ा टैमो टैम ठीक हो गया ये कनियां दे बराबर नहीं तो दूजन झोटी है ये दूजन झोटी है कनियां दे दंद जेड़े ने ये बराबर नहीं किते बच्चा इधे भी मगर कट्टा जेड़ा मगर भी कट्टा तू एक बारी पीछे लेके जाओ सो भैया साडा मेड़ा फटना तो सट गई है सट गई है ठीक है सुबह त्रवे मुकम्मल ने दूध जेड़ा ना जी लगी है भैया सन किन्ना को दूध ऐसा झोटी को लिया है दूध दे को पिछली जोड़ी दा 5 किलो बच्चा ਅਗਲੇ ਸਾਲ ਛੱਡ ਦਿੰਦਾ ਕਈ ਵਾਰੀ ਬਹੁਤਾ ਛੱਡੀ ਨਾ ਜੀ ਤੁਸੀਂ ਬੱਚੇ ਨੂੰ ਛੱਡ ਦਿਓ ਜੀ ਅਬਾ ਮੈਂ ਕੋਸ਼ਿਸ਼ ਹੀ ਆ ਕੰਦ ਚਵਾਨਿਆਂ ਵਿੱਚ ਇਹਨੂੰ ਜੀ ਠੀਕ ਹੈ ਇਹ ਪਿਛਲੀ ਜੋੜੀ ਦਾ ਜਿਹੜਾ ਦੁੱਧ ਹੈ ਨਾ 5 ਕਿਲੋ ਇਸ ਟਾਈਮ ਜਿਹੜਾ ਜੀ ਦੋਵਾਂ ਟਾਈਮਾਂ ਦਾ 10 ਕਿਲੋ ਹਾਜ਼ਰ ਮੌਕਾ ਦੁੱਧ ਹੈ ਜੀ ਇਹ ਕੋਈ ਵੀ ਭਰਾ ਆ ਕੇ ਆਪਣੀ ਤਸੱਲੀ ਕਰਿਆ ਜੀ ਭਈਆ ਸਾਨਾ ਨੰਬਰ ਜਿਹੜੀ ਹੈ ਜੀ ਦੋ ਝੋਟੀ ਪੂਰੀ ਕਿੰਨੇ ਦੀ ਝੋਟੀ ਦੇ ਭਾਈ ਅਸਲ ਗੱਲ ਐ ਜਿਵੇਂ ਬੋਰੀ ਝੋਟੀ ਹੈ ਪਿਛਲੀ ਵੀਡੀਓ 'ਚ ਵੀ ਆਇਆ ਸੀ ਠੀਕ ਹੈ ਜਿਹੜੀ ਮੱਝ ਵੇਚੀ ਸੀ ਭਰਾ ਨਾਲ ਗੱਲ ਹੋ ਗਈ ਹੁਣ ਅੱਗੇ ਦੱਸਿਆ ਵੀ 100 ਵੀ ਸ਼ਾਇਦ ਦੀ ਮੱਝ 2 ਲੱਖ ਦੀ ਹੈ ਨਾ ਇਹਦਾ ਮੈਂ ਮੰਗਾ ਨਾ 90,000 ਫਿਰ ਵੀ ਮੈਂ ਆਹਨਾ ਇਹ ਵੀ ਕੁਛ ਛੱਡੋ ਇਹ ਵੀ ਛੱਡੋ ਇਹ ਵੀ ਛੱਡੋ ਠੀਕ ਹੈ ਮੱਝ ਨਾ ਮੈਂ ਮੋਲੇ ਦਾ ਲਾਇਆ ਸੀ ਪੱਕਾ ਬੀਟਾ ਤੁਹਾਨੂੰ ਦੱਸਿਆ ਸੀ 54 ਦੀ ਮੱਝ ਦੇਣੀ ਹੈ ਮੱਝ ਮੇਰੀ 55 ਦੀ ਚੋਖੇ ਦੀ ਠੀਕ ਹੈ ਦੇਣੀ ਵੀ ਚੋਖੇ ਦੀ ਜੀ ਬਿਲਕੁਲ ਮੱਝ ਦਾ 75,000 ਦਾ 70,000 ਦਾ ਵੀ ਆਮ ਬੰਦੇ ਨੂੰ ਨਹੀਂ ਨਾ ਪਤਾ ਵੀਡੀਓ ਦਾ ਉਹਨਾਂ ਮੈਂ ਨਾ ਤਰਾਇਆ ਦੀ ਮਾਝ ਦੇਣੀ ਠੀਕ ਹੈ ਉਹ ਗੱਲ ਕੋਈ ਵੀ ਹੁਣ ਅੱਜ ਮੈਂ ਮੋਲੇ ਦਾ ਉਹ ਨਹੀਂ ਲੈਣਾ ਦਿੱਤੀ ਵੀ ਤਾਂ ਹੀ ਨਹੀਂ ਠੀਕ ਹੈ ਇੱਕ ਬੰਦੇ ਨਾਲ 5,000 ਬਿਆਨਾ ਹੋਇਆ ਸੀ ਜੀ ਉਹਨੇ ਕਿਸੇ ਵਜ੍ਹਾ ਤੋਂ ਨਾ ਉਹਨੂੰ ਚਲੋ ਉਹਨਾਂ ਦੇ ਨਸੀਬ ਨਹੀਂ ਨਹੀਂ ਨਸੀਬ ਉਹਨਾਂ ਦੇ ਨਸੀਬ ਹੋਈ ਨਾ ਲੈ ਜਾਣੀ ਲੈਣੀ ਉਹਨੇ ਵੀ ਅਗਲੀ ਗੱਲ ਸੁਣਾ ਉਹਨਾਂ ਪਈਆ ਸਨ ਪਿਛਲੀ ਵਾਰੀ ਮੱਝ ਵੀ ਹੋ ਰਹੀ ਦੁੱਧ ਵੀ ਹੋ ਰਹਾ ਅੱਜ ਮੱਝ ਵੀ ਹੋ ਰਹੀ ਹੈ ਤੇ ਦੁੱਧ ਵੀ ਜਿਹੜਾ ਵਧੇ ਆ ਵਧੇ ਨਾ ਮੁੱਲ ਵੀ ਵਧ ਲਾ ਨਹੀਂ ਲਾਣਾ ਪਈਆ ਸਨ ਇਹ ਤੇ ਸਾਨੂੰ ਇਹਦਾ ਹਫਤਾ ਰੱਖਣ ਦਾ ਫਾਇਦਾ ਹੀ ਕੋਈ ਨਹੀਂ ਪਤਾ ਕੀ ਗੱਲ ਹੈ ਪਈਆ ਸਨ ਇਹ ਸਮਝੋ ਕਿ ਜਿਹੜੇ ਭਰਾ ਨੇ ਲੈਣੀ ਹੈ ਨਾ ਉਹਦੀ ਕਰਕੇ ਤੁਸੀਂ ਹਫਤਾ ਰੱਖੀਏ ਅੱਜ ਵੀ ਕਿਸੇ ਭਰਾ ਨੂੰ ਪਸੰਦ ਆਵੇ ਨਾ ਉਹਨੇ ਦੀ ਮਾਈ ਦੇ ਛੱਡੇ ਹੋ ਆ ਫਿਰ ਮੈਂ ਛੱਡਣ ਛਡਾਣ ਕੋਈ ਨਹੀਂ ਕਰਨਾ ਜਿਸ ਤਰ੍ਹਾਂ ਕਹਿੰਦੇ ਹੋ ਨਾ ਕਿ 100 ਵੀ ਨਹੀਂ ਛੱਡਣਾ ਨਹੀਂ ਛੱਡਣਾ ਜੇ ਕਿਸੇ ਭਰਾ ਨੂੰ ਮੱਝ ਮੇਰੀ 3 ਲੱਖ ਦੀ ਹੈ ਠੀਕ ਹੈ ਕੋਈ ਜੇ ਕਿਸੇ ਭਰਾ ਦਾ ਬਹੁਤਾ ਦਿਲ ਕਰੇ ਨਾਲ ਤੇ ਉਹਦਾ ਜੇ ਖੁਸ਼ੀ ਹੋਵੇ ਨਾ ਗੱਡੀ ਚੋਰੇ ਮੱਝ ਲੈ ਜੇ ਪਾ ਕੇ ਜੀ ਬਿਲਕੁਲ ਮੱਝ ਜਾ ਕੇ ਮੈਂ ਪਹਿਲਾਂ ਉਹਨੇ ਖਰੀ ਕਰਨੀ ਹੈ ਇੱਥੇ ਨਹੀਂ ਘਰ ਜਾ ਖਰੀ ਕਰਦੇ ਫਿਰ ਪੈਸੇ ਦੇ ਵੈਰੀ ਗੁੱਡ ਜੀ ਜਿਸ ਭਰਾ ਨੂੰ ਪਸੰਦ ਆਵੇ ਅੱਜ ਵੀ ਅੱਜ ਵੀ 55 ਦੀ ਮੱਝ ਦੇ ਸਾਡੇ 2,55,000 ਰੁਪਈਆ ਨੰਬਰ ਜਿਹੜੀ ਹੈ ਜੀ 2 ਲਓ ਜੀ ਅੱਗੇ ਖੋਲੋ ਨੰਬਰ ਜਿਹੜੀ ਹੈ ਨਾ ਜੀ 3 ਮੱਝ ਆ ਗਈ ਜੀ ਭਰਾਵਾਂ ਦੇ ਸਾਹਮਣੇ ਪਈਆ ਸਨ ਸੁਵਾ ਕੇ ਲਿਆ ਮਾਈ ਨੇ ਇਹ ਦੂਸਰੇ ਸੂ ਝੋਟੀ ਹੈ ਭਾਜੀ ਦੂਜੇ ਜੀ ਠੀਕ ਹੋ ਮਾਈ ਦੀ ਬੁੱਥੀ ਵੇਖੋ ਤੁਸੀਂ ਅੱਖ ਵੇਖੋ ਮਾਈ ਜੀ ਬਿਲਕੁਲ ਇਹ ਬੱਚਾ ਮਗਰ ਕੱਟਾ ਸੋ ਨਾ ਕੱਟਾ ਐਸੇ ਇੱਕ ਵਾਰੀ ਬੱਚਾ ਤਕਾ ਲੋ ਤੋ ਮਗਰ ਇਹਦੇ ਵੀ ਜਿਹੜਾ ਜੀ ਕੱਟਾ ਕਿੰਨੇ ਕੁ ਦਿਨ ਹੋ ਗਏ ਜੇ ਭਈਆ ਕਿੰਨੇ ਵਾਰ ਚੌਥਾ ਦਿਨ ਸੂਈ ਚੌਥਾ ਦਿਨ ਸੋਏ ਆ ਜੀ ਸੋਵਾ ਲਿਆ ਦੂਸਰਾ ਅੱਖਾਂ ਦੋਵੇ ਇੱਕੋ ਜਈਆਂ ਜੀ ਉੱਥੇ ਵਾਈ ਵੇ ਕਿੱਡੀ ਲੰਮੀ ਹੈ ਇਹ ਬਿਲਕੁਲ ਵੇਲ ਚੈੱਕ ਕਰਨੀ ਹੈ ਇਹ ਲਬਾਤ ਵੀ ਚੈੱਕ ਕਰਨਾ ਤੇ ਥਣ ਵੀ ਚੈੱਕ ਕਰਨਾ ਦੋਰਾ ਤੇ ਮੋਟੋ ਮੋਟ ਕੋਈ ਥਾਂ ਦੀ ਧਾਰ ਪਤਾ ਦੱਸੇ ਜੀ ਬਿਲਕੁਲ ਥੋੜਾ ਮੋਟਾ ਲਾ ਹੋਵੇ ਠੀਕ ਹੈ ਪਸਮ ਕੇ ਜਿਹੜਾ ਪਸਮ ਕੇ ਜਿਹੜਾ ਮੋਟਾ ਥਾਂ ਬਣਾਏ ਦੀ ਠੀਕ ਹੈ ਸਵਾਦ ਚੰਗਾ ਪੋਲਾ ਕਰਾਏ ਦੀ ਭਈਆ ਸਨ ਕਿੰਨਾ ਕੋ ਦੁੱਧ ਦੱਸਦਾ ਮੈਂ ਦੁੱਧ ਹੁਣ ਵੀ ਇਹਦੇ ਕੋ 10 ਸਿਰ ਬਹੁਤਾ ਹੋਵੇਗਾ ਅੱਜ ਵੀ ਬਹਾਨਿਆ ਐਸ ਵੀ ਪੱਕਾ ਸਾਰੀ ਦਾ ਨਾ ਸਾਰੀ ਦਾ ਭਾਈ ਸਾਰੀ ਦਾ ਦੁੱਧ 10 ਕਿਲੋ ਤੋਂ ਇਸ ਟਾਈਮ ਹੀ ਬਾਅਦ ਹੈ ਕੁਝ ਕਚੋ ਲੈਣੀ ਹੈ ਦੋਵਾਂ ਟੈਬਾਂ ਦਾ ਹੱਡੀ ਚੈੱਕ ਕਰ ਲੈਣੀ ਹੈ ਭਾਈ ਦਾ ਬੂਸੀ ਵੇਖੋ ਨਾ ਕਿੰਨੀ ਲੰਮੀ ਤੇ ਬਰੀਕ ਹੈ ਬਰੀਕ ਜਿਹੜਾ ਅੱਖਾਂ ਦੋਵੇਂ ਇੱਕੋ ਜਿਹੀਆਂ ਇੱਕੋ ਜਿਹੀਆਂ ਕਾਲੀਆਂ ਕੁਸ਼ਲ ਦੇ ਵਿੱਚ ਵਾਲ ਚਿੱਟੇ ਤੇ ਬਾਕੀ ਸਾਰੇ ਇੱਕ ਰੰਗ ਦੇ ਜੀ ਲੋ ਜੀ ਭਈਆ ਸਨ ਨੰਬਰ ਜਿਹੜੀ ਹੈ ਜੇ 3 ਝੋਟੀ ਬੱਚਾ ਵੇ ਦੰਜੀ ਵੇਖ ਲੋ ਸਾਰਾ ਕਾਲੀਆਂ ਅੱਖਾਂ ਕੁਸ਼ਲ ਦਾ ਵੀ ਜੀ ਉਹਨਾਂ ਕਿਤੇ ਮਾਰ ਜੀ ਨਾਲ ਬੱਚਾ ਇੱਕ ਵਾਰੀ ਫੇਰ ਵਹਾ ਸਕਦਾ ਖੱਟਾ ਜਿਹੜਾ ਨਾ ਨਾਲ ਹੀ ਲੋ ਜੀ ਭਈਆ ਸਨ ਨੰਬਰ ਜਿਹੜੀ ਹੈ ਜੇ 3 ਝੋਟੀ ਦੂਜਣ ਦੁੱਧ 10 ਕਿਲੋ ਮਗਰ ਇਹਦੇ ਕੱਟਾ ਕਿਸੇ ਭਰਾ ਨੂੰ ਪਸੰਦ ਆਵੇ ਕਿੰਨੇ ਦੀ ਝੋਟੀ ਦੇ ਸਕਣੀ ਹੈ ਭਾਈ ਸ਼ਾਨ ਝੋਟੀ ਦੇਣੀ 2,30,000 ਦੀ ਜਾ ਰਾਜ਼ੀਆਂ ਤੇਰੇ ਤੋਂ ਤੇ ਉਹ ਜੀ ਤੁਹਾਨੂੰ ਦੱਸਿਆ ਵੀ ਜਿੰਨੀਆਂ ਮੱਝਾਂ ਲਿਆਂਦੀਆਂ ਨੇ ਨਾ ਜੀ ਐਡੀਆਂ 3 ਮੱਝਾਂ ਨੇ ਨਾ ਠੀਕ ਹੈ ਐਡੀਆਂ ਪਹਿਲੇ ਨੰਬਰ ਤੇ ਲੱਗੀਆਂ ਨੇ ਜੀ ਬਿਲਕੁਲ ਮੱਝਾਂ ਸਾਰੀਆਂ ਮੇਰੀਆਂ ਨੇ ਬਿਲਕੁਲ ਜਿਹੜਾ ਭਰਾ 3 ਮੱਝਾਂ ਤੂੰ ਇੱਕ ਵੀ ਲੈ ਗਿਆ ਨਾ ਉਹ ਯਾਦ ਰੱਖਣਾ ਜੱਟ ਕੋਲ ਮੱਝ ਲਿਆਂਦੀ ਇਹ ਗਾਹਕ ਬਣ ਜਾਏਗਾ ਜੀ ਗਾਹਕ ਬਣੇਗਾ ਇਹ ਮੱਝਾਂ ਜਿਹੜੀਆਂ ਨੇ ਕਵਣ ਗਈਆਂ
ਕਰਨੀ ਹੈ ਕਿ ਫਿਰ ਜੱਟ ਕੋਲ ਜਾਣਾ ਜਾਣਾ ਠੀਕ ਹੈ ਲੋ ਜੀ ਜਿਸ ਭਰਾ ਨੂੰ ਪਸੰਦ ਆਵੇ 2 ਲੱਖ ਤੇ 30,000 ਰੁਪਏ 30,000 ਰੁਪਏ ਦੀ ਝੋਟੀ ਦੇ ਛੱਡਣੀ ਹੈ ਨੰਬਰ ਜਿਹੜੀ ਇਹਨਾਂ ਜੇ 3 ਅੱਗੇ ਨੰਬਰ 4 ਤੇ ਇਹ ਲਾਣੀ ਜੇ ਨਾ ਨੰਬਰ 4 ਤੇ ਪਹਿਲਣ ਝੋਟੀ ਹੈ ਪਹਿਲਣ ਦਮਾ ਅੱਖਾਂ ਦੀ ਬਿੱਲੀ ਹੈ ਠੀਕ ਹੈ ਖੋਲੋ ਸੁਣੋ ਇੱਕ ਵਾਰੀ ਜਿਹੜਾ ਬਲਾਲ ਇੱਕ ਵਾਰੀ ਤਕਾ ਲੈ ਤੇ ਫਿਰ ਗੱਲ ਇਹਨੂੰ ਅੱਜ ਦੂਸਰਾ ਦਿਨ ਸੂਈ ਨੂੰ ਇਹ ਬੱਚਾ ਬੋਲਿਆ ਸਮਝੋ ਦੇ ਕੋਲ ਮਗਰ ਕੱਟਾ ਸੁ ਕੱਟੀ ਕੱਟਾ ਇਹਦੇ ਵੀ ਮਗਰ ਇਹਦੇ ਕੱਟੇ ਨੂੰ ਸਾਰੀਆਂ ਕੱਟਾਂ ਨੂੰ ਕੱਟਾ ਜਿਹੜਾ ਜੀ ਬੱਲਾ ਪੰਜ ਕਲਿਆਣ ਮਗਰ ਜਿਹੜਾ ਨੇ ਤੇ ਝੋਟੀ ਪਹਿਲਣ ਹੈ ਭਈਆ ਸਰ ਝੋਟੀ ਤੱਕ ਜੇ ਚੋਗੀ ਛਿੱਗੀ ਹੈ ਇਹ ਚੋਗੀ ਹੈ ਚੋਗੀ ਹੈ ਨਾ ਕੱਟੀ ਹੈ ਭਾਜ ਠੀਕ ਹੈ ਮੂੰਹ ਜੋ 4 ਦੰਦ ਹੈ ਇਹ ਦੂਸਰਾ ਦਿਨ ਹੈ ਨਾ ਦੂਸਰਾ ਦਿਨ ਇਹਨੂੰ ਦੂਸਰਾ ਦਿਨ ਨੇ ਸੋਇਆ ਮਗਰ ਇਹਦੇ ਕੱਟਾ ਜੀ ਭਈਆ ਸਰ ਕਿੰਨਾ ਕੋ ਬੋਲਾ ਹਸਤਾ ਮੈਂ ਸੋ ਇਹਦੇ ਕੋਲ ਮੇਰਾ ਹੈ ਦੁੱਧ 2.5-3 ਕਿਲੋ ਪਿਛਲੀ ਜੋੜੀ ਦਾ ਹੋਵੇਗਾ ਪਿਛਲੀ ਜੋੜੀ 2.5 ਕਿਸੇਰ ਹੋਵੇਗਾ ਉਹ ਕੱਲੇ ਤੁਸੀਂ ਸਮਝੋ ਪਰਸੋਂ ਦੀ ਸੂਈ ਦੂਸਰੇ ਦੇ ਦਿਨ ਪੇ ਦੱਸਦੇ ਤੁਸੀਂ ਇਹ ਬੱਚਾ ਕੋਲ ਕਿਹੜਾ ਕੋਈ ਸੀ ਬਲਾਲ ਵਹਾਸੜ ਦਾ ਫੇਰ ਇੱਕ ਵਾਰੀ ਨਾਲ ਜਿਹੜਾ ਨਾ ਕੱਟਾ ਝੋਟੀ ਨੰਬਰ 4 ਤੇ ਪਹਿਲਾਂ ਕਿਸੇ ਭਰਾ ਨੂੰ ਪਸੰਦ ਆਵੇ ਕਿੰਨੇ ਦੀ ਝੋਟੀ ਦੇ ਸਕਣੀ ਹੈ ਇਹ ਭਾਈ ਝੋਟੀ ਚਾਹੀਦੀ 2 ਲੱਖ ਤੇ 10,000 ਦੀ ਜਿੰਦਾਬਾਦ ਜੀ 2 ਲੱਖ ਤੇ 10,000 ਦੀ ਜਿਸ ਭਰਾ ਨੂੰ ਪਸੰਦ ਆਵੇ ਅੱਗੇ ਕਿਹੜੀ ਲਾਣੀ ਜੇ ਨੰਬਰ 5 ਤੇ ਨੰਬਰ ਹੀ ਲਾ ਲਓ ਜੇ ਨੰਬਰ ਤੇ ਆਈਏ ਕੋਲੋਂ ਨੰਬਰ ਜਿਹੜੀ ਹੈ ਨਾ ਜੀ 5 ਇਹ ਵੀ ਪਹਿਲਣ ਹੈ ਨਾ ਇਹ ਵੀ ਪਹਿਲਣ ਹੈ ਇਹਦੇ ਤੋਂ ਬਾਅਦ ਵੀ ਪਹਿਲਣ ਹੈ ਇਹਦੇ ਤੋਂ ਬਾਅਦ ਵੀ ਪਹਿਲਣ ਹੈ ਇਹ 3 ਪਹਿਲਣਾਂ ਨੇ 3 ਪਹਿਲਣਾਂ ਠੀਕ ਹੋ ਗਿਆ ਜੀ ਲੋ ਜੀ ਅੱਗੇ ਆ ਕੇ ਜੇ ਨੰਬਰ ਜਿਹੜੀ ਹੈ 5 ਝੋਟੀ ਤੇ ਪਹਿਲਣ ਭਈਆ ਸਨ ਕਿੰਨੇ ਕੁ ਦਿਨ ਹੋ ਗਏ ਨੇ ਝੋਟੀ ਨੂੰ ਸੋਏ ਆ ਇਹਨੂੰ ਅੱਜ ਹੋ ਗਏ ਨੇ ਰਾਸ਼ਾ ਸੜ ਗਈ ਇਹਦੀ ਤੇ ਮੈਲਾ ਛਾਲਾ ਸੱਟ ਗਈ ਹੈ ਨਾ ਠੀਕ ਹੋ ਗਿਆ ਮਗਰ ਕੱਟਾ ਤੋਂ ਕੱਟੀ ਹੈ ਇਹਦਾ ਮਗਰ ਕੱਟਾ ਸਾਰੀਆਂ ਮਗਰ ਕੱਟੀ ਹੈ ਕੋਈ ਵੀ ਨਹੀਂ ਇਹ ਸਾਰੀਆਂ ਮਗਰ 7 ਸੋਈਆਂ ਉਹਦਾ ਇੱਕ ਕੱਲ ਦੀ ਕੱਟੀ ਬਣਾਈ ਰੱਖੀ 2 ਦਿਨ ਵੇਖੀ ਨਹੀਂ ਠੀਕ ਹੈ ਉਹ ਅੱਜ ਵੇਖਿਆ ਤੋਂ ਵੀ ਕੱਟਾ ਉਹ ਵੀ ਕੱਟਾ ਅੱਜ 7 ਦੇ 7 ਦੇ ਮਗਰ ਲਓ ਜੀ ਚੌਥੇ ਦਿਨ ਪਤਾ ਲੱਗਦਾ ਕੱਟਾ ਵੇਖੀ ਨਹੀਂ ਇੰਨਾ ਪਿਆ ਵੀ ਨਹੀਂ ਪਤਾ ਲੱਗਦਾ ਮਗਰ ਭਈਆ ਸਰ ਆਪਣੇ ਇੱਕ ਬੜੇ ਪੁਰਾਣੇ ਜਿਹੜੇ ਸਬਸਕ੍ਰਾਈਬਰ ਨੇ ਭਰਾ ਨੇ ਤੇ ਭਈ ਵਿਕਾਸ ਚੀਮਾ ਜੀ ਬਿਲਕੁਲ ਠੀਕ ਹੈ ਆਲਮ ਕੀਮ ਮਸਕਦ ਉਮਾਨ ਜ਼ਿਲ੍ਹਾ ਸਿਆਲ ਮੈਂ ਪਹਿਲਾਂ ਲੋ ਜੀ ਬੜਿਆਂ ਜੀਆਂ ਨੇ ਹੋਈ ਹੈ ਨਾ ਜਿਹੜੀ ਭਾਈ ਵਿਕਾਸ ਦੀ ਗੱਲ ਹੈ ਨਾ ਉਹ ਸਾਰੇ ਜਣੇ ਵੀ ਹੈ ਵੀ ਨਹੀਂ ਉਹ ਕਹਿੰਦੇ ਨੇ ਕਿ ਬੜਾ ਜਿਹੜਾ ਨਾ ਜਿਸੇ ਵੀਡੀਓ ਵੇਖੀ ਦੀ ਹੈ ਨਾ ਜੱਟ ਦੀਆਂ ਸਿੱਧੀਆਂ ਗੱਲਾਂ ਹੁੰਦੀਆਂ ਨੇ ਸਾਦੀਆਂ ਗੱਲਾਂ ਮੈਂ ਹੁਣ ਦੱਸ ਰਿਹਾ ਕੱਲ ਬੰਦੇ ਆਏ ਨੇ ਉਹਨਾਂ ਮੈਂ ਝੋਟੀ ਦੱਸੀਏ ਠੀਕ ਹੈ ਮੈਂ ਕਿਹਾ ਭਾਈ ਇਹਦੇ ਮਗਰ ਕੱਟੀ ਠੀਕ ਹੈ ਉਹ ਮੈਨੂੰ ਆਂਦੇ ਨੇ ਲਿਆਓ ਮੈਂ ਨਾ ਯਾਰ ਇਹ ਬੱਦੀ ਜੀ ਉਹ ਆਂਦੇ ਨੇ ਕੱਟਿਆ ਮੈਂ ਕਿਹਾ ਨਹੀਂ ਯਾਰ ਕੱਟੀ ਤੁਸੀਂ ਵੇਖੋ ਹੋਸ਼ ਨਾਲ ਜਰਾ ਉਹ ਮੈਂ ਨਿੱਕੇ ਨੂੰ ਨਾ ਬੱਦੀ ਕੱਟੀ ਕਿਸੇ ਨੇ ਪਾਪਾ ਜੀ ਆਈ ਬੱਦੀ ਜੀ ਉਹ ਵੇਖਿਆ ਤਾਂ ਵਾਕਈ ਕੱਟਾ ਫਿਰ ਸਾਰੇ ਫੋਲੇ ਨੇ ਜਾ ਵੀ ਕੱਟੀ ਕਿਧਰ ਗਈ ਜੀ ਦੇਖੋ ਜੀ ਸੁੱਤੇ ਦੇ ਨਹੀਂ ਦੇਖ ਰਹੇ ਸੁੱਤੇ ਅਸੀਂ ਨਹੀਂ ਦੇਖ ਰਹੇ ਸਾਡੇ ਨੇ ਕੱਟੀ ਨਾ ਬਾਹਰ ਛੋੜ ਕੱਟੀ ਸਾਡੇ ਨੇ ਨਾ ਕਿ ਜਾਗਦੇ ਆ ਦੀਆਂ ਕੱਟੀਆਂ ਤੇ ਸੁੱਤੇ ਆ ਦੇ ਕੱਟੇ ਜਿਹੜਾ ਨਾ ਪਈਆ ਸੇ ਕਿੰਨਾ ਕੁ ਦੁੱਧ ਦੇ ਝੋਟੀ ਕੋਲੇ ਦੁੱਧ ਝੋਟੀ ਕੋ ਪਾਈ ਸਾਰੀ ਕੋਏ 9 ਸੇ ਰਹਿ ਆਏ 9 ਸੇ ਸਾਰੀ ਸੇ ਠੀਕ ਹੈ ਜੀ ਇਹ ਕਿੰਨੇ ਦੀ ਝੋਟੀ ਦੇ ਸਕਣੀ ਹੈ ਝੋਟੀ ਦੇਣੀ 1,80,000 ਜ਼ਿੰਦਾਬਾਦ ਜੀ 1,80,000 ਨੰਬਰ ਜਿਹੜੀ ਹੈ ਜੀ 5 ਤੇ ਲਿਆਓ ਜੀ ਅੱਗੇ ਖੋਲੋ ਨੰਬਰ ਜਿਹੜੀ ਹੈ ਜੀ 6 ਤੇ ਪਹਿਲਣ ਝੋਟੀ ਤੇ ਪਈਆ ਸਨ ਕਿੰਨੇ ਦਿਨ ਹੋ ਗਏ ਨੇ ਝੋਟੀ ਨੂੰ ਸੋਏ ਆ ਭਾਈ ਝੋਟੀ ਨੂੰ ਹੋ ਗਿਆ 1.5 ਮਹੀਨਾ ਸੋਇਆ ਠੀਕ ਹੋ ਗਿਆ 1.5 ਮਹੀਨੇ ਦੀ ਸੂਈ ਹੈ 1.5 ਮਹੀਨੇ ਦੀ ਸੂਈ ਹੈ ਮਗਰ ਇਹਦੇ ਕੱਟਾ ਜੀ ਚਿਕਨ ਦਾ ਥਾਣ ਹੈ ਨਾ ਇੱਕ ਥਾਣ ਜੀ 2 ਕਿਲੋ ਦੁੱਧ ਹੋਣੀ ਇਸ ਟਾਈਮ ਵੀ ਜੀ 5 ਤੋਂ 6 ਸਿਰ ਦੁੱਧ ਕੱਢੇ ਇਸ ਟਾਈਮ ਵੀ ਜੀ ਇਸ ਟਾਈਮ ਮੌਜੂਦਾ ਠੀਕ ਹੈ ਦੁੱਧ ਮੰਜੀ ਕੋ 10 12 ਸਿਰ ਮੌਜੂਦਾ ਹੈ ਪਹਿਲਣ ਝੋਟੀ ਕੋਲੇ ਪਹਿਲਣ ਝੋਟੀ ਕੋਲੇ ਜੀ ਪਹਿਲਣ ਕੋਲੇ 10 ਕਿਲੋ 10 ਤੇ ਦੁੱਧ ਨਾ ਇਹਦੇ ਅੱਜ ਸੋਨਾ ਧਾਰ ਇਹ ਨਾ ਜਾ ਕੇ ਪੈ ਗਏ ਆ ਬੱਚਾ ਇਹ ਦੋਨੋਂ ਸਾਹਮਣੇ ਹੈ ਬੱਚਾ ਪਰ ਖੁੱਲਿਆ ਤੇ ਪੈ ਗਿਆ ਠੀਕ ਹੈ ਦੁੱਧ ਨੇ ਤਾਂ ਲਾਇਆ ਠੀਕ ਹੈ ਪਸੰਦ ਨਹੀਂ ਹੈ ਪਸਮੀ ਹੈ ਮਾਲ ਬਿਲਕੁਲ ਇਹ ਬਿਲਕੁਲ ਉਹ ਸਾਹਮਣੇ ਨਜ਼ਰ ਵੀ ਆਉਂਦੀ ਪਈ ਹੈ ਇਹ ਭਈਆ ਸਰ ਝੋਟੀ ਨੰਬਰ ਜਿਹੜੀ ਹੈ 6 ਤੇ ਪਹਿਲਣ ਕਿਸੇ ਭਰਾ ਨੂੰ ਪਸੰਦ ਆਵੇ ਕਿੰਨੇ ਦੀ ਦੇ ਸਕਣੀ ਹੈ ਝੋਟੀ ਝੋਟੀ ਤੇ ਚੋਖੇ ਦੀ ਹੈ ਜੀ ਝੋਟੀ ਇਹ ਵੀ 2-10 ਹੀ ਦੇਣੀ ਹੈ ਇਹਦਾ ਵੀ 2,10,000 ਰੁਪਈਆ ਲੈਣਾ 10,000 ਜਿਸ ਭਰਾ ਨੂੰ ਪਸੰਦ ਆ ਦੁੱਧ ਆਪਣਾ ਚੋਹ ਕੇ ਤਸੱਲੀ ਕਰਕੇ ਜੇ 5 ਕਿਲੋ ਦੁੱਧ ਦੇਦਾ ਹੋਇਆ ਤੇ ਪੈਸੇ ਲੈਣੇ ਨੇ ਜੇ ਸਾਰੀ ਦਾ ਹੈ ਸਾਰੀ ਦਾ 5 ਕਿਲੋ 5 ਕਿਲੋ ਇੱਕ ਥਾਂ ਬੱਚੇ ਨਹੀਂ ਆਣਾ ਸਾਰੀ ਨਹੀਂ ਕਿਸਾਨ ਬੱਚੇ ਨਹੀਂ ਆਣਾ ਤਰੋਂ ਥਾਂ ਦਾ 5 ਸੇ ਦੁੱਧ ਹੋਵੇ ਤਾਂ ਹੀ ਮੈਂ ਵਜ਼ਾਹਤ ਕੀਤੀ ਹੈ ਨਾ ਦੋਵਾਂ ਟਾਈਮਾਂ ਦਾ ਤਰੋਂ ਥਾਂ ਦਾ 10 ਕਿਲੋ ਦੁੱਧ ਜੀ ਤਰੋਂ ਥਾਂ ਦਾ ਹੋਇਆ ਦੁੱਧ ਲੈ ਜਾ ਹੋਵੇ ਤੇ ਤਾਂ ਛੱਡਣੀ ਤੇ 2 ਲੱਖ ਤੇ 10,000 ਰੁਪਇਆ ਡਿਮਾਂਡ ਹੈ ਜੀ ਇਹ ਝੋਟੀ ਲੈ ਜੀ ਦੁੱਧ ਕੱਟਿਆ ਤਾਂ ਮੁੱਲ ਵੀ ਘਟ ਜੇਗਾ ਵੈਰੀ ਗੁੱਡ ਜੀ ਮੁੱਲ ਅਗਲੇ ਦੀ ਮਰਜ਼ੀ ਦਾ ਮੁੱਲ ਅਗਲੇ ਦੀ ਮਰਜ਼ੀ ਦਾ ਜਿੱਥੋਂ ਵੀ ਕੋਈ ਭਰਾ ਆ ਗਿਆ ਯਾਦ ਆ ਜੀ ਅੱਗੇ ਖੋਲੋ ਜੀ ਨੰਬਰ ਜਿਹੜੀ ਹੈ ਜੀ 7 ਤੇ ਅੱਜ ਦੀ ਵੀਡੀਓ ਦੀ ਆਖਰੀ ਜਿਹੜਾ ਇਹ ਮਾਈ ਛੜੀ ਚੋ ਮਚੋਣੀ ਕੀ ਦੀ ਵੀ ਜਾਨ ਚੋਂਗ ਛੜਿਆ ਠੀਕ ਹੈ ਇੱਕ ਭਾਜੀ ਦੇ ਖਾਣੋ ਤੇ ਦੋ ਚੋਂ ਛੜੇ ਆ ਤਾਂ ਬਸਾ ਚੋ ਛੜੀ ਇਹ ਚੋ ਛੜੀ ਜੇ ਨਾ ਹੋਣਾ ਤਾਂ ਕੋਈ ਮੈਂ ਥਲੇ ਉਹ ਨਜ਼ਰ ਵੀ ਆਉਂਦੀ ਹੈ ਚੋਈ ਇਹ ਮਾਜ ਬਿਲਕੁਲ ਦੁੱਧ ਜਿਹੜਾ ਦੱਸ ਰਹੇ ਨਾ ਉਹ ਕੋਈ ਵੀ ਭਰਾ ਜਿੱਤੂ ਵੀ ਆਵੇ ਭਾਜੀ ਦ
ਮੈਂ ਅੱਗੇ ਵੀ ਪੱਕੇ ਦੱਸ ਰਿਹਾ ਤੇ ਜਾ ਕੇ ਜੀ ਜਾਂਦੇ ਤੇ ਨਾ ਰੋਜ਼ ਵੀਡੀਓ ਬੰਦੇ ਵੇਖਦੇ ਨੇ ਜੀ ਬਿਲਕੁਲ ਲੋਕਾਂ ਸਾਰੇ ਲਿਖੇ ਹੁੰਦਾ ਜੀ ਬਿਲਕੁਲ ਬਿਆਨੇ ਨੇ ਝੂਠ ਮਾਰੇ ਜੀ ਜੀ ਬਿਲਕੁਲ ਇਹ ਦੁੱਧ ਜਿਹੜਾ ਪੱਕਿਆ ਨਾ ਜਿਹਦੇ ਕੋਲ 2 ਕਿਲੋ ਦਾ 2 ਹੀ ਦੱਸਣਾ ਜੀ 2 ਹੀ ਦਾ ਜੀ 2 ਦੇ ਪੰਜਾ ਕਿੱਥੋਂ ਆ ਜਾਣਾ 10 ਕਿਲੋ ਦਾ ਉਹਦਾ 10 ਹੀ ਦੱਸਣਾ ਭਈਆ ਸਾਹਿਬ ਕਿੰਨਾ ਕੋ ਦੁੱਧ ਦੱਸ ਮਾਈ ਕੋ ਇਹ ਸਾਰੀ ਮਾਜ ਕੋ 10 ਕਿਲੋ ਦੁੱਧ ਦੇ ਸਾਰੀ ਮਾਜ ਕੋ ਸਾਰੀ ਮਾਜ ਕੋ 10 ਕਿਲੋ ਬੱਚਾ ਕੇਸ ਨੂੰ ਮਗਰ ਮਗਰ ਕੱਟਾ ਜਿਹਦੇ ਮਗਰ ਇਹਦੇ ਕੱਟਾ ਜਿੰਨੇ ਚਿਰ ਤੇ ਸੁਣੀ ਜੀ बच्चा भी मगर मोले का लाने चुवाई माझे कोई खान की धार बहाने से कोई पासे धार नहीं जी बिलकुल 2,20,000 लो जी अगे आ गई है वैड़ी वैड़ी जनाब पहले सूए ने सुना है तकरीबन 9-10 दिन आइए जड़े ने ना वो कढ़ दी है ते कीमत इसकी जनाब 1,90,000 रुपया मोना माशाल्लाह जी नसल भरावां ने चेक कर लेनी है भैया सन किसे भरा नूं पसंद आवे ब्रीडर किन्ने दा दे सकना पक्का ते पीड़ा जेड़ा अगले वीडियो दे नाल फेर हाजर होवांगे नारा मारना जी पाकिस्तान जिंदाबाद।